Our next participant is Roop from BCom first year. आओ सुनते हैं ये सानू की कहना चाहते हैं. Please welcome Roop. कितनी सोनी है. Hello everyone. I am to tell importance of education. ओ बेटे अंग्रेजी. यार सुनता क्या की रही है. This is not a matter of competition for me. It is a matter of prestige. You're a student, ji? Very good. Very good English. Topic is indecision. From Delhi to Birmingham. Education has become a business. Education not certificate. ओदी वीजा लगवाओ ते कनाडा चले जाओ. ओ कनाडा नहीं बर्मिंघम. एजुकेशन दी मैडम चलो आप तो एजुकेट हो जाओ. एक मिनट रुक. थैंक यू. ਵਾਓ. ਮੈਂ ਵੀ ਪਿੱਛੇ ਬੈਠਾ ਸੀ. ਉੱਥੇ ਬੈਠੇ ਲੱਗਦਾ ਸੀ ਵੀ ਆ ਜਿਹੜਾ ਕੁਝ ਚੱਲ ਰਿਹਾ ਬਹੁਤ ਸੌਖਾ ਹੋਣਾ, ਬਟ ਇੱਥੇ ਆ ਕੇ ਪਤਾ ਲੱਗਦਾ ਤੇ ਖੜਨਾ ਵੀ ਬਹੁਤ ਔਖਾ ਯਾਰ. ਆ ਡਾਈਸ ਕਿੰਨੀ ਕਮਾਲ ਦੀ ਚੀਜ਼ ਬਣਾਈ ਹੈ ਨਾ. ਬੰਦੇ ਦੀ ਸ਼ਕਲ ਸਾਰਿਆਂ ਨੂੰ ਦਿਖਦੀ ਹੈ, ਇਹਦੇ ਪਿੱਛੇ ਕੰਬਦੀਆਂ ਵੇਲੇ ਤਾਂ ਕਿਸੇ ਨੂੰ ਨਹੀਂ ਦਿਖਦੀਆਂ. ਮੈਂ ਤੁਹਾਨੂੰ ਕੁਝ ਪੁੱਛਣਾ ਸੀ ਕਿ ਰੂਪ ਦੀ ਗਲਤੀ ਕੀ ਸੀ. ਮੈਨੂੰ ਕੋਈ ਸਟੇਜ ਤੇ ਆ ਕੇ ਦੱਸ ਸਕਦਾ? ਇੱਥੇ ਪਿੱਛੇ ਖੜ ਕੇ ਰੌਲਾ ਪਾਈ ਜਾਣਾ, ਹੂਟਿੰਗ ਕਰੀ ਜਾਣਾ, ਇਹ ਚੀਜ਼ ਦਾ ਕੋਈ ਫਾਇਦਾ ਨਹੀਂ. ਜੇ ਕਿਸੇ 'ਚ ਹਿੰਮਤ ਆ ਤਾਂ ਕਰੀ ਸਟੇਜ ਤੇ ਆਵੇ. ਹੈਗਾ ਤੁਹਾਡੇ 'ਚ ਕੋਈ? ਤੁਸੀਂ ਆ ਜਾਓ ਭਾਜੀ, ਆ ਜਾਓ ਮੈਡਮ, ਤੁਸੀਂ ਆਓ. ਇੱਥੇ ਖੜਨ ਵਾਸਤੇ ਦਮ ਚਾਹੀਦਾ ਤੇ ਰੂਪ ਨੇ ਉਹ ਦਮ ਵਿਖਾਇਆ. ਆਹ ਤਾੜੀਆਂ ਉਹਦੇ ਜਜ਼ਬੇ ਵਾਸਤੇ, ਆਹ ਤਾੜੀਆਂ ਉਹਦੀ ਸੋਚ ਵਾਸਤੇ, ਆਹ ਤਾੜੀਆਂ ਇਹਦੀ ਹਿੰਮਤ ਵਾਸਤੇ. फर्क बड़े ने पुरजा ओए तेरे मेरे हालातां दे. ये पुरजा क्या होती? ओ यार दस इनू. सिंपल, जिसकी हम रिस्पेक्ट करती उसको हम पुरजा बोलती. अच्छा, ये एक मिनट. गुड इवनिंग मैम. गुड इवनिंग. मैम आपसे एक बात करनी. हाँ जी मैम मैं आपकी बहुत रिस्पेक्ट करती. थैंक यू. और आप मुझे बहुत बढ़िया पुरजा लगती. चल. आपका हाथ तो बहुत भारी होती, क्या खाती? What do you mean by that? ਵੜੇਵੇਂ ਖਾਂਦੀ ਹੈ ਤੂੰ, ਵਿੱਚੋਂ ਛਿੱਕੂ ਲੈਣਾ. ਸਾਡੇ ਹੁੰਦਿਆਂ ਮੈਡਮ ਨੂੰ ਕੋਈ ਛੇੜ ਜੇ ਅਸੀਂ ਮਰੇ ਤਾਂ ਨਹੀਂ. ਮਤਲਬ ਟੀਚਰ ਦੀ ਰਿਸਪੈਕਟ ਕਰਿਆ ਕਰੋ, ਜਿਵੇਂ ਕਿ ਮੈਂ. ਮੈਮ ਛੱਡੋ ਇਹਨੂੰ, ਆਪਾਂ ਗੱਲ ਕਰ. सॉरी मैं पहले जरा उनको देखती. ਤੁਸੀਂ ਮਾਈਂਡ ਨਾ ਕਰੋ ਪਲੀਜ਼, ਇਹ ਬੱਚੇ ਹੈ ਕਈ ਵਾਰੀ, ਹੈ ਨਾ. ਸਰ ਤੁਸੀਂ ਆਪਣੀ ਕਲਾਸਿਸ ਤੱਕ ਲਿਮਿਟਡ ਰਹੋ. ਉਹ ਮੈਡਮ ਕਲਾਸ ਅਲੱਗ ਹੋਈ ਫਿਰ ਕੀ, ਇੰਸਟੀਚਿਊਟ ਤਾਂ ਆਪਣਾ ਇੱਕੋ ਹੈ ਨਾ. ਤੁਸੀਂ ਇੱਧਰ ਆਓ, ਮੈਂ ਸਮਝਾਉਣਾ ਤੁਹਾਨੂੰ. ਥੈਂਕ ਯੂ ਐਮੀ. ਯਾਰ ਥੈਂਕਸ ਵਾਲੀ ਕਿਹੜੀ ਗੱਲ ਹੈ? ਦੇਖ ਸਾਡੇ ਪੰਜਾਬੀ ਵਾਲੇ ਮਾਸਟਰ ਜੀ ਨਹੀਂ ਮਦਦ ਹੀ ਕਰਦੇ ਆ ਸਾਰੇ ਪੰਜਾਬੀ. ਮੈਨੂੰ ਲੱਗਦਾ ਉਹ ਛੇੜਦੇ ਆ ਇਹਨਾਂ ਨੂੰ. ਓਏ ਨਹੀਂ ਓਏ, ਦਿਲ ਵਾਲੀ ਗੱਲ ਕਰਦੇ ਆ. ਆ ਦਿਲ ਵਾਲੀ ਗੱਲ ਤਾਂ ਮੈਂ ਕਰੂੰ. ਅਗਲੇ ਮਹੀਨੇ ਵਾਲੇ ਕੰਪੀਟੀਸ਼ਨ 'ਚ ਨਾ ਆ ਫੂਫਾ ਕਰਨ ਵਾਲਿਆਂ ਦੀਆਂ ਜ਼ੁਬਾਨਾਂ ਨਾ ਬੰਦ ਕਰ ਦਿੱਤੀਆਂ ਨਾ, ਮੇਰਾ ਨਾਂ ਵੀ ਰੂਪ ਨੇ. ਨਹੀਂ ਗੁੱਸਾ ਨਹੀਂ ਕਰੀਦਾ ਐਵੇਂ. This energy is necessary for bodily growth.
ਓਏ ਆਪਣੇ ਸੈਮ ਨੂੰ ਕੀ ਹੋ ਗਿਆ? ਲੱਗਦਾ ਕੁਝ ਜ਼ਿਆਦਾ ਇੰਟਰਸਟ ਪੈ ਰਿਹਾ ਅੱਜਕੱਲ ਰੂਪ 'ਚ। ਅੱਛਾ ਜੀ, ਚੱਲ ਕੋਈ ਗੱਲ ਨਹੀਂ ਯਾਰ। ਰੂਪ, ਹਾਂਜੀ ਹਾਈ, ਆਮ ਸੈਮ। ਤੁਹਾਨੂੰ ਕੌਣ ਨਹੀਂ ਜਾਣਦਾ? ਸਾਰਾ ਅਰੇ ਕਾਲਜ ਨਹੀਂ, ਜਾਣਦਾ। ਅੱਛਾ ਲਿਸਨ, ਮੈਨੂੰ ਪਤਾ ਤੁਸੀਂ ਆਪਣੇ ਕੰਪੀਟੀਸ਼ਨ ਦੀ ਤਿਆਰੀ ਕਰ ਰਹੇ ਹੋ। ਜੀ, ਜੇ ਤੁਸੀਂ ਮਾਈਂਡ ਨਾ ਕਰੋ ਤਾਂ ਮੈਂ ਤੁਹਾਡੀ ਹੈਲਪ ਕਰਾਂ? ਤੁਸੀਂ ਸੱਚੀ ਮੇਰੀ ਹੈਲਪ ਕਰੋਗੇ? ਆਫ ਕੋਰਸ ਯਾਰ, ਆਈ'll ਮੇਕ ਸ਼ੋਰ ਕਿ ਅਗਲਾ ਕੰਪੀਟੀਸ਼ਨ ਤੁਸੀਂ ਹੀ ਜਿੱਤੋ। ਯੂ نو ਜੇ ਤੁਸੀਂ ਮੇਰੀ ਹੈਲਪ ਕਰਤੀ ਨਾ, ਮੈਂ ਇਹ ਕੰਪੀਟੀਸ਼ਨ ਜ਼ਰੂਰ ਜਿੱਤਣਾ, ਮੈਨੂੰ ਪਤਾ ਹੈ। Yeah, of course. Then let's just do it. ਪੱਕਾ? Yeah, sure. ਥੈਂਕ ਯੂ ਸੋ ਮਚ ਸੈਮ। Okay, then let's go for it. ਓਕੇ। ਰੂਪ, ਤੁਹਾਡੀ ਲਾਈਫ 'ਚ ਸਭ ਤੋਂ ਇੰਪੋਰਟੈਂਟ ਚੀਜ਼ ਕਿਹੜੀ ਆ? ਫਿਲਹਾਲ ਤਾਂ ਇਹ ਕੰਪੀਟੀਸ਼ਨ ਜਿੱਤਣਾ। ਤੇ ਤੁਹਾਡੀ ਲਾਈਫ 'ਚ? ਮੇਰੀ ਮਾਂ, ਮੈਂ ਉਹਨਾਂ ਬਿਨਾਂ ਨਹੀਂ ਰਹਿ ਸਕਦਾ। ਓਕੇ। ਯਾਰ ਰੂਪ, ਅੱਜਕੱਲ ਦਾ ਟਾਈਮ ਮਾਡਰਨ ਹੈ ਯਾਰ, ਨਾਲ ਤੇਰੇ ਇਸ ਬਦਲੇ ਰੂਪ ਨੂੰ ਦੇਖ ਕੇ ਲੋਕਾਂ ਦਾ ਨਜ਼ਰੀਆ ਬਦਲਣਾ ਚਾਹੀਦਾ। ਵੈਲ ਆਈ ਹੋਪ ਕਿ ਬਦਲ ਜਾਏ। ਜ਼ਰੂਰ ਬਦਲੇਗਾ। Ladies and gentlemen, please welcome the star of tonight, Miss Roop. ਸਾਥ ਰਿਹਾ ਕਿ ਨਹੀਂ ਪੇਪਰ ਦਾ ਰਿਜ਼ਲਟ ਜੁਟ ਜੇ ਆਉਣ ਵਾਲਾ ਬਾਈ। ਵਧੀਆ ਹੋ ਟੈਨਸ਼ਨ ਲੈਣ ਦੀ ਲੋੜ ਨਹੀਂ। ਹੋਰ ਫਿਰ स्वामी जी घर पे कैसा सब? एकदम बढ़िया जी। ਕਾ ਸਾਡੇ ਵਾਲੀ ਮਾਨਕ ਸਾਹਿਬ ਦੀ ਕਲੀ ਵੀ ਯਾਰ ਜਸਟਿਨ ਬੀਬਰ ਦਾ ਗਾਣਾ ਆ ਬਣੀ ਜਾਂਦੀ ਹੈ। क्या बोलता जी? ਉਹ ਤੂੰ ਛੱਡ ਯਾਰ, ਤੈਨੂੰ ਨਹੀਂ ਪਤਾ ਕਰਨਾ। Confidence. Confidence is... No, confidence is. Okay. Confidence is something we all should have and it makes us believe in ourselves. Wow, yaar, wow. You look so beautiful when you speak in English. ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਚਾ। ਉਹ ਯਾਰ ਗਾਹਾਂ ਚੇਤੇ ਹੀ ਭੁੱਲ ਗਿਆ। स्वामी ਤੂੰ ਹੀ ਛੱਡੋ, ਕੀ ਸੀ ਗਾਹਾਂ ਯਾਰ? ਚੀਰੇ ਵਾਲਿਆਂ ਵੇਖਦਾ ਈ ਵੇ ਮੇਰਾ ਲੌਂਗ ਵਾਚਾ। ਉਸਤਾਦ ਮੰਨ ਮੇਰੀ ਗੱਲ, ਪੰਜਾਬੀ ਬੋਲਦੀ ਜ਼ਿਆਦਾ ਸੋਹਣੀ ਲੱਗਦੀ ਹੈ। ਆਓ ਸੂਹੇ ਵੇ ਚਿਰੇ ਵਾਲਿਆ ਮੈਂ ਕਹਿਨੀ ਆ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬੈਨੀ ਆ। Best of luck, Roop. ਓਏ ਸੈਮ ਓ ਤੁਹਾਡੇ ਅੰਗਰੇਜ਼ੀ ਵਾਲੇ ਮਾਸਟਰ ਤੋਂ ਰੁੱਸ ਕੇ ਭੱਜ ਗਏ। ਅੰਗਰੇਜ਼ੀ ਕੌਣ ਸਿਖਾਊ ਹੁਣ? ਤੁਸੀਂ। ਉਹ ਪੰਜਾਬੀ ਬੋਲੇ ਨਾ ਤੇ ਮੈਂ ਇੰਗਲਿਸ਼ ਵਿੱਚ ਅੜਦਾ ਸੀ। ਸਤਿ ਸ਼੍ਰੀ ਅਕਾਲ ਜੀ। ਅੜਨਾ ਕਿਉਂ ਭੁੱਲਰ ਸਾਹਿਬ? ਪ੍ਰੈਕਟਿਸ ਕਰੋਗੇ ਤਾਂ ਆ ਜਾਊਗੀ। ਮੈਡਮ ਕੋਈ ਪਿਆਰ ਨਾਲ ਪ੍ਰੈਕਟਿਸ ਕਰਾਵੇ, ਮੈਂ ਤਾਂ ਅੰਗਰੇਜ਼ੀ ਦੀ ਡਸਟ ਪੱਟ ਦਿਆਂ। ਡਸਟ? ਧੂੜ। ਤੁਹਾਡਾ ਕੁਝ ਨਹੀਂ ਹੋ ਸਕਦਾ। ਮੈਮ ਕਿਉਂ ਨਹੀਂ ਹੋ ਸਕਦਾ? ਇਹ ਤਾਂ ਤੁਹਾਡੇ ਕਰਕੇ ਅੰਗਰੇਜ਼ੀ ਨਾਲ ਨੇੜਤਾ ਹੋ ਰਹੀ, ਨਹੀਂ ਤੇ ਸਾਡੇ ਤਾਂ ਅੰਗਰੇਜ਼ੀ ਨਾਲ ਪਾਕਿਸਤਾਨ ਵਰਗੇ ਸਬੰਧ ਨੇ। ਤੇ ਮੈਂ ਉਹਦੇ ਲੱਕ ਤੇ ਮਰਦਾ ਸੀ। ਯੈਸ। ਏਡੀ ਮੋਟੀ ਕਿਤਾਬ ਚੱਕੀ ਫਿਰਦਾ, ਕਰੇਗਾ ਐਤਕੀ ਪੀਸੀਐਸ ਕਲੀਅਰ ਹੈ? ਉਹ ਦੇਖਦੇ ਹਾਂ। स्वामी ਦਾ ਕਰ ਦੂ ਮੈਨੂੰ ਲੱਗਦਾ ਐਤਕੀ। मेरे को भी लगता। ਬਣਦਾ ਯਾਰ, ਇਹਦਾ ਬਣਦਾ ਹਾਂ ਨਾ। ਬਾਈ। ਦੱਸਦਾ ਨਹੀਂ ਕਰੂ, ਇਹ ਦੇਖੀ ਜਾਈ। ਹੈਲੋ ਐਮੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਆਪਾਂ ਕਿੱਧਰ ਜੀ? ਮੈਂ ਨਾ ਸਪੀਚ ਦੀ ਤਿਆਰੀ ਕੀਤੀ ਆ ਇੰਗਲਿਸ਼ 'ਚ। ਤੁਸੀਂ ਸੁਣੋਗੇ ਪਲੀਜ਼? ਆ ਕਿੱਧਰ ਮਰ ਗਏ? ਕੀ ਹੋਇਆ? ਸਿਆਪਾ ਪੈ ਗਿਆ ਯਾਰ। ਐਮੀ in addition to using the inductive sequence stylistic techniques हाँ आ की है यार, आजकल कोई किसी दी हेल्प करन ही नहीं तैयार। हेलो ऑल। ਸਤਿ ਸ਼੍ਰੀ ਅਕਾਲ ਜੀ। ਓਕੇ, ਮੈਨੂੰ ਤੁਹਾਡੇ ਨਾਲ ਹੀ ਕੰਮ ਸੀ। ਮੈਂ ਨਾ ਕੰਪੀਟੀਸ਼ਨ ਲਈ ਇੱਕ ਸਪੀਚ ਤਿਆਰ ਕੀਤੀ ਆ ਤੇ ਮੈਂ ਚਾਹਨੀ ਆ ਕਿ ਉਹ ਤੁਸੀਂ ਸਾਰੇ ਸੁਣੋ ਤੇ ਮੈਨੂੰ ਤੁਸੀਂ ਆਪਣਾ ਫੀਡਬੈਕ ਦਿਓ, ਠੀਕ ਆ? स्वामी ਦਊ ਦਈ ਬਾਈ। ਹਾਂ, ਤੇ ਜੇ ਮੇਰੀ ਕੋਈ ਵੀ ਗਲਤੀ ਆ ਪਲੀਜ਼ ਮੈਨੂੰ ਦੱਸ ਦਿਓ। ਮੈਂ ਸੁਣਾਵਾਂ? ਧਿਆਨ ਨਾਲ ਸੁਣੇ। ਓਕੇ, ਸੋ ਮਾਈ ਟੌਪਿਕ ਇਜ਼ one should always try. I would like to say that one should always try and one should never give up. If you do not try, so if we don't try, how will we get to know that we can do?
ਤੁਸੀਂ ਕਿੱਥੇ ਜਾ ਰਹੇ ਹੋ ਸਾਰੇ? Okay. So, how will we get to know that we can do this thing or we cannot? So, we get to know about really मेरी speech इतनी बढ़िया लगी। वाह जी। ਤੁਹਾਨੂੰ मेरी speech really इतनी सोहनी लगी। ओए होए होए होए। क्या गाਉਂਦੇ ਆ ਮਾਨਕ ਸਾਹਿਬ ਯਾਰ। What? ਤੁਸੀਂ ਮੇਰੀ speech ਸੁਣੀ ਹੋਈ ਨਹੀਂ ਹਾਲੇ ਤੱਕ? What was that and what was this? Very disgusting, ah? ਅੱਗੇ ਨਾਲ ਨਾ ਮੇਰੇ ਨਾਲ ਕਦੇ ਗੱਲ ਨਾ, ਮੈਂ ਜਾ ਰਹੀ ਹਾਂ ਬਸ। ਉਹ ਨਹੀਂ ਗੱਲ ਸੁਣ ਰੂਪ। ਬਹੁਤੀ ਕੁੜੀਆਂ ਤੇ ਅੱਖ ਨਹੀਂ ਉਹ ਰੱਖਦੇ, ਗੱਲ ਕਰਨ ਤੋਂ ਪਹਿਲਾਂ ਬੜਾ ਜੱਕਦੇ। ਬਹੁਤੀ ਕੁੜੀਆਂ ਤੇ ਅੱਖ ਨਹੀਂ ਉਹ ਰੱਖਦੇ, ਗੱਲ ਕਰਨ ਤੋਂ ਪਹਿਲਾਂ ਬੜਾ ਜੱਕਦੇ। ਹੋ ਕੱਲ ਫੋਟੋ ਤੇਰੀ ਵੇਖੀ ਫੇਸਬੁੱਕ ਤੇ, ਦਿਲ ਉਦੋਂ ਦਾ ਹੀ ਸਾਡਾ ਤੱਕ ਤੇ। ਹੋ ਕੱਲ ਫੋਟੋ ਤੇਰੀ ਵੇਖੀ ਫੇਸਬੁੱਕ ਤੇ, ਦਿਲ ਉਦੋਂ ਦਾ ਹੀ ਸਾਡਾ ਤੱਕ ਤੇ। ਉਹ ਪਰ ਔਖੀ ਹੁੰਦੀ ਕਰਨੀ ਆ ਚੈਟ ਕੁੜੀਏ, ਔਖੀ ਹੁੰਦੀ ਕਰਨੀ ਆ ਚੈਟ ਕੁੜੀਏ। ਵਾਲੀ ਕਰਿਆ ਨਾ ਕਰ ਦਿਸ ਦੈਟ ਕੁੜੀਏ, ਜੱਟ ਦੇਸੀ ਦਾ ਅੰਗਰੇਜ਼ੀ ਹੱਥ ਟੈਟ ਕੁੜੀਏ। ਵਾਲੀ ਕਰਿਆ ਨਾ ਕਰ ਦਿਸ ਦੈਟ ਕੁੜੀਏ, ਜੱਟ ਦੇਸੀ ਦਾ ਅੰਗਰੇਜ਼ੀ ਹੱਥ ਟੈਟ ਕੁੜੀਏ। ਜਦੋਂ ਵਿੱਚ ਸੀ ਸਕੂਲੇ ਨੀ ਮੈਂ ਪੜ੍ਹਦਾ, ਉਦੋਂ ਵੀ ਅੰਗਰੇਜ਼ੀ ਚ ਸੀ ਅੜਦਾ। ਮੁੰਡੇ ਸ਼ਹਿਰੀਆਂ ਦੇ ਕੰਮਾਂ ਨੂੰ ਇਹ ਤੇਜ਼ ਸੀ, ਟੋਲਾ ਉਹਨਾਂ ਦਾ ਸੀ ਤਾਂ ਵੀ ਸਾਥੋਂ ਸੜਦਾ। ਉਹ ਨਿੱਤ ਹੁੰਦੀ ਸੀਗੀ ਮਿੱਤਰਾਂ ਦੀ ਫੈਟ ਕੁੜੀਏ, ਹੁੰਦੀ ਸੀਗੀ ਮਿੱਤਰਾਂ ਦੀ ਫੈਟ ਕੁੜੀਏ। ਵਾਲੀ ਕਰਿਆ ਨਾ ਕਰ ਦਿਸ ਦੈਟ ਕੁੜੀਏ, ਜੱਟ ਦੇਸੀ ਦਾ ਅੰਗਰੇਜ਼ੀ ਹੱਥ ਟੈਟ ਕੁੜੀਏ। ਵਾਲੀ ਕਰਿਆ ਨਾ ਕਰ ਦਿਸ ਦੈਟ ਕੁੜੀਏ, ਜੱਟ ਦੇਸੀ ਦਾ ਅੰਗਰੇਜ਼ੀ ਹੱਥ ਟੈਟ ਕੁੜੀਏ। ਚੰਗੀ ਨੂੰ ਰਾਣੀ ਬੇਬੇ ਮੇਰੀ ਪਾਲਦੀ ਰਵੇ, ਨਿੱਤ ਮੋੜ ਜਿਹੀਆਂ ਕੁੜੀਆਂ ਨੂੰ ਟਾਲਦੀ ਰਵੇ। ਉਹ ਤਾਂ ਲੱਭਦੀ ਆ ਕੁੜੀ ਦੇਸੀ ਸੁਬਰ ਜਹੀ, ਜਿਹੜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਕਹੇ। ਉਹਨੂੰ ਸਮਝ ਨਾ ਆਵੇ ਗੁੱਡ ਨਾਈਟ ਕੁੜੀਏ, ਸਮਝ ਨਾ ਆਵੇ ਗੁੱਡ ਨਾਈਟ ਕੁੜੀਏ। ਵਾਲੀ ਕਰਿਆ ਨਾ ਕਰ ਦਿਸ ਦੈਟ ਕੁੜੀਏ, ਜੱਟ ਦੇਸੀ ਦਾ ਅੰਗਰੇਜ਼ੀ ਹੱਥ ਟੈਟ ਕੁੜੀਏ। ਵਾਲੀ ਕਰਿਆ ਨਾ ਕਰ ਦਿਸ ਦੈਟ ਕੁੜੀਏ, ਜੱਟ ਦੇਸੀ ਦਾ ਅੰਗਰੇਜ਼ੀ ਹੱਥ ਟੈਟ ਕੁੜੀਏ। गाइस वो देखो मिल गया देसी नु देसी। You ਇਹਦੇ ਨਾਲ ਹੀ ਜਾਈ ਹੁਣ, ਪਿੰਡ ਜਾ ਕੇ ਵਿਆਹ ਕਰਾ ਲਈ ਪਿੰਡੂ ਕਿਸੇ ਥਾਂ ਦੇ। ਦੇਸੀ ਸਵੈਗ। Yes, we are desi. What do you think you are? American? Who has given me the power to decide what is right and what is wrong? Don't judge a book by its cover. And if a book is Punjabi, don't even think about judging it. Chad, that's good. मेरा गल सुनो, अंग्रेजी लेक्चर बथेरे हो गए होना। जे गां नूं किसे नाल बदतमीजी कीती ना, अंग्रेजी च पंच नहीं पंजाबी 76 पीरियड करूंगा मैं। चल निकले तू। ਨਾ ਤੂੰ ਤਾਂ ਬਹੁਤ ਘੈਂਟ ਇੰਗਲਿਸ਼ ਬੋਲ ਲੈਣਾ।
ਕੱਲ ਹੋਣ ਵਾਲੇ ਕੰਪੀਟੀਸ਼ਨ ਜੇ ਮੇਰੀ ਥੋੜੀ ਜਿਹੀ ਹੈਲਪ ਕਰ ਦਿੰਦਾ ਮੈਂ ਕੰਪੀਟੀਸ਼ਨ ਪੱਕਾ ਜਿੱਤ ਜਾਣਾ ਸੀ। ਗੱਲ ਪਤਾ ਕੀ ਆ, ਮੇਰਾ ਦਿਲ ਪੰਜਾਬੀ ਬੋਲਦਾ ਤੇ ਮੈਂ ਸਿਰਫ ਦਿਲ ਵਾਲੀ ਗੱਲ ਸੁਣਦਾ। ਓਕੇ ਅੱਛਾ ਰੂਪ, ਗੱਲ ਸੁਣ ਯਾਰ, ਪੰਜਾਬੀ ਬਹੁਤ ਸੋਹਣੀ ਬੋਲਦੀ ਆ। ਜੇ ਕੱਲ ਦੇ ਕੰਪੀਟੀਸ਼ਨ ਦੇ ਵਿੱਚ ਤੂੰ ਪੰਜਾਬੀ ਬੋਲੇ, ਮੈਨੂੰ ਪੂਰਾ ਯਕੀਨ ਹੈ ਤੂੰ ਸਾਰਿਆਂ ਦਾ ਦਿਲ ਜਿੱਤ ਲੈਣਾ ਯਾਰ। ਤੂੰ ਬਿਲਕੁਲ ਸਹੀ ਕਹਿ ਰਿਹਾ ਐਮੀ, ਬਟ ਯੂ ਨੋ ਪੰਜਾਬੀ ਨਾਲ ਦਿਲ ਤਾਂ ਜਿੱਤੇ ਜਾ ਸਕਦੇ ਆ, ਫਿਰ ਕੰਪੀਟੀਸ਼ਨ ਨਹੀਂ। It is important for us to understand the value of our dreams. Our attitude towards the life is what makes us. So just be yourself and do whatever that makes you. Thank you. Hello everyone. Confidence. This is something we all should have. This is something which gives the strength to fulfill our dreams. This makes us believe in ourselves. So just do whatever you feel is right for you. Believe in yourself. And you might fall, you might make mistakes, but just learn from all the experiences, bad or good, and rise up. Don't fear. And you know, this is one thing I'm now full of. Thank you very much. Thank you. That was an impressive speech. Now we have a wildcard entry. Please welcome Amrinder Singh. ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਮੈਂ ਅੱਜ ਤੱਕ ਸਿਰਫ ਟੀਵੀ ਦੇ ਰਿਐਲਿਟੀ ਸ਼ੋਜ਼ ਦੇ ਵਿੱਚ ਵਾਈਲਡ ਕਾਰਡ ਐਂਟਰੀ ਬਾਰੇ ਵੇਖਿਆ ਸੀ ਅਤੇ ਸੁਣਿਆ ਸੀ, ਅਤੇ ਅੱਜ ਮੇਰੀ ਐਂਟਰੀ ਵੀ ਵਾਈਲਡ ਕਾਰਡ ਹੋਈ ਆ ਜੀ, ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਕੁਝ ਕੁ ਲੋਕ ਵਿੱਚੋਂ ਸੋਚਦੇ ਹੋਣੇ ਵੀ ਦੇਸੀ ਜਿਹਾ ਬੰਦਾ, ਪੇਂਡੂ ਜਿਹਾ, ਅੰਗਰੇਜ਼ੀ ਦੇ ਕੰਪੀਟੀਸ਼ਨ 'ਚ ਸਟੇਜ 'ਤੇ ਕਿੱਥੋਂ ਚੜ੍ਹ ਆਇਆ। ਕੁਛ ਕੁ ਮੇਰੇ ਆਪਣੇ, ਮੇਰੇ ਘਰ ਦੇ ਮੈਨੂੰ ਚਾਹੁਣ ਵਾਲੇ ਸ਼ਰਮਿੰਦਾ ਹੋ ਰਹੇ ਹੋਣੇ ਵੀ ਐਮੀ ਅੰਗਰੇਜ਼ੀ ਦੇ ਕੰਪੀਟੀਸ਼ਨ 'ਚ ਪੰਜਾਬੀ ਕਿਉਂ ਬੋਲੀ ਜਾਂਦਾ। ਮੈਂ ਇੱਥੇ ਕਿਸੇ ਨੂੰ ਗਿਆਨ ਵੰਡਣ ਨਹੀਂ ਆਇਆ, ਮੈਂ ਤੁਹਾਨੂੰ ਸਿਰਫ ਅੱਜ ਇੱਕ ਕਹਾਣੀ ਸੁਣਾਉਣ ਆਇਆ। ਮੈਂ ਆਪਣੇ ਦਿਲ ਵਾਲੀ ਗੱਲ ਸਾਂਝੀ ਕਰਨ ਆਇਆ, ਅਤੇ ਅੱਜ ਮੈਂ ਇਸ ਡਾਈਸ ਦਾ ਸਹਾਰਾ ਵੀ ਨਹੀਂ ਲਊਂਗਾ, ਅਤੇ ਅੱਜ ਮੇਰੀਆਂ ਲੱਤਾਂ ਵੀ ਨਹੀਂ ਕੰਬਣਗੀਆਂ, ਅਤੇ ਅੱਜ ਮੇਰੀ ਆਵਾਜ਼ ਵੀ ਨਹੀਂ ਕੰਬੂਗੀ। ਇਹ ਕਹਾਣੀ ਇੱਕ ਨਿੱਕੇ ਜਿਹੇ ਬੱਚੇ ਅਤੇ ਉਹਦੀ ਮਾਂ ਦੀ ਆ। ਇੱਕ ਨਿੱਕਾ ਜਿਹਾ ਬੱਚਾ ਜਿਹਨੂੰ ਕੁਝ ਵੀ ਨਹੀਂ ਆਉਂਦਾ, ਉਹਦੀ ਮਾਂ ਉਹਨੂੰ ਬੋਲਣਾ ਸਿਖਾਉਂਦੀ ਆ, ਉਹਨੂੰ ਪੜ੍ਹਨਾ ਸਿਖਾਉਂਦੀ ਆ, ਅਤੇ ਉਹਨੂੰ ਲਿਖਣਾ ਸਿਖਾਉਂਦੀ ਆ, ਉਹਨੂੰ ਤੁਰਨਾ ਸਿਖਾਉਂਦੀ ਆ, ਦੁਨੀਆ ਸਮਝਾਉਂਦੀ ਉਹਦੀ ਮਾਂ ਉਹਨੂੰ, ਅਤੇ ਕਾਮਯਾਬ ਇਨਸਾਨ ਬਣਾਉਂਦੀ ਆ। ਅਤੇ ਹੁਣ ਉਹਦਾ ਉੱਠਣਾ ਬੈਠਣਾ ਵੱਡੇ ਅਤੇ ਪੜ੍ਹੇ ਲਿਖੇ ਲੋਕਾਂ 'ਚ ਹੋਇਆ। ਇੱਕ ਦਿਨ ਮਾਂ ਉਹਦੀ ਕਾਮਯਾਬੀ ਵੇਖਣ ਉਹਦੇ ਆਫਿਸ, ਉਹਦੇ ਦਫ਼ਤਰ ਗਈ, ਅਤੇ ਉੱਥੇ ਨਾਲ ਦੇ ਕਹਿੰਦੇ, ਸਾਨੂੰ ਅੱਜ ਤੇਰੀ ਮਾਂ ਨੂੰ ਵੇਖ ਕੇ ਪਤਾ ਲੱਗਾ ਤੂੰ ਤਾਂ ਇੱਕ ਦੇਸੀ ਜਾਂ ਇੱਕ ਪੇਂਡੂ ਜਾਂ ਇੱਕ ਗਵਾਰ ਜਿਹਾ ਬੰਦਾ। ਉੱਥੇ ਬੜਾ ਸ਼ਰਮਿੰਦਾ ਹੁੰਦਾ। ਉਹ ਜਦੋਂ ਘਰ ਆਉਂਦਾ ਅਤੇ ਆਪਣੀ ਮਾਂ ਨੂੰ ਕਹਿੰਦਾ ਵੀ ਮਾਤਾ ਤੂੰ ਮੇਰੇ ਆਫਿਸ ਨਾ ਆਇਆ ਕਰ, ਬੇਬੇ ਤੂੰ ਮੇਰੇ ਆਫਿਸ ਨਾ ਆਇਆ ਕਰ, ਲੋਕ ਹੱਸਦੇ ਆ ਮੇਰੇ 'ਤੇ। ਆਫਿਸ ਕੀ, ਤੂੰ ਮੇਰੇ ਕਲੱਬਾਂ 'ਚ ਵੀ ਨਾ ਆਇਆ ਕਰ, ਮੇਰੀਆਂ ਪਾਰਟੀਆਂ 'ਚ ਵੀ ਨਾ ਆਇਆ ਕਰ, ਮੈਂ ਥੱਕ ਹਾਰ ਕੇ ਆਊਂਗਾ ਤੇਰੀ ਗੋਦ 'ਚ, ਮੈਂ ਤੈਨੂੰ ਮਿਲਦਾ ਰਾਤ ਨੂੰ ਆ ਕੇ, ਮੈਂ ਰੋਜ਼ ਮਿਲੂੰਗਾ ਤੈਨੂੰ, ਉੱਥੇ ਨਾ ਆਇਆ ਕਰ ਬੇਬੇ, ਪਲੀਜ਼ ਘਰ 'ਚੋਂ ਬਾਹਰ ਨਾ ਜਾਇਆ ਕਰ। ਉਹੀ ਮਾਂ ਜਿਹਨੇ ਉਹਨੂੰ ਤੁਰਨਾ ਸਿਖਾਇਆ, ਉਹਨੂੰ ਬੋਲਣਾ ਸਿਖਾਇਆ, ਉਹਨੂੰ ਦੁਨੀਆ ਸਮਝਾਈ, ਉਹਨੂੰ ਇੱਕ ਕਾਮਯਾਬ ਇਨਸਾਨ ਬਣਾਇਆ, ਅਤੇ ਉਸ ਬੰਦੇ ਨੇ ਉਹਨੂੰ ਆਪਣੇ ਘਰ 'ਚ ਕੈਦ ਕਰਤਾ। ਤੁਹਾਨੂੰ ਪਤਾ ਉਹ ਮਾਂ ਕੌਣ ਆ? ਆਪਣੀ ਮਾਂ ਬੋਲੀ ਪੰਜਾਬੀ,
जिन्हें सानू बोलना सिखाया, जिन्हें सानू तुरना सिखाया, दुनिया समझाई ते कामयाब इंसान बनाया। ते अज असीं उहनूं अपने घर कैद कीता। ते जिहड़ा बंदा अपनी मां नूं प्यार नहीं करदा, मैनूं सख्त नफरत है इहो जिहे बंदे तो। मैनूं माण अपनी मां बोली पंजाबी ते, मैनूं माण अपनी मां ते। कुछ लोग सोचते भी पंजाबी मां बोली नाल सिर्फ दिल जिते जा सकते, कंपीटिशन नहीं। शायद उन्होंने कदे अपने दिल की गल सुनी नहीं। हमेशा अपने दिल वाली गल सुननी चाहिए। ते मेरा दिल पंजाबी बोलदा। जेड़ा बंदा अपने दिल वाली गल नहीं सुनता, वो एक झूठा इंसान है, एक फरेबी इंसान है, ते एक मकार इंसान है। ते जे तुसीं कामयाब पंजाबी हो ते सारे अज मेरे नाल एक वादा करो भी अपनी मां बोली पंजाबी कदे नहीं भुलांगे, क्योंकि साडी कामयाबी दे विच साडी मां दी कामयाबी है ते साडी कामयाबी दे विच साडी मां बोली पंजाबी दी कामयाबी है। धन्नवाद जी।